ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ ਭੁੱਲਰ। ਜਿਉਂ ਸਾਡਾ ਮੁਲਕ ਆਜ਼ਾਦ ਹੋਇਆ ਹੈ, ਉਦੋਂ ਤੋਂ ਹੀ ਸਰਕਾਰਾਂ ਨੇ ਸਾਡੇ ਦੇਸ਼ ਦੀ ਜਨਤਾ ਨੂੰ ਵੱਖ ਵੱਖ ਸਹੂਲਤਾਂ ਦੇਣ ਦੀ ਸ਼ੁਰੂਆਤ ਕੀਤੀ ਹੈ। ਅਮੂਮਨ 70% ਆਬਾਦੀ ਸਾਡੇ ਦੇਸ਼ ਦੀ ਜਿਹੜੀ ਆ ਉਹ ਮਿਡਲ ਕਲਾਸ ਨਾਲ ਬਿਲੋਂਗ ਕਰਦੀ ਹੈ, ਅਤੇ ਇਸ ਲਈ ਸਹੂਲਤਾਂ ਦੇ ਲਈ ਸਬਸਿਡੀ ਦੀ ਵਰਤੋਂ ਸਭ ਤੋਂ ਜ਼ਿਆਦਾ ਹੋਈ ਹੈ ਇੰਡੀਆ ਦੇ ਵਿੱਚ। ਹਰ ਚੀਜ਼ ਦੇ ਉੱਤੇ ਸਬਸਿਡੀ ਮਿਲਦੀ ਰਹੀ ਹੈ, ਖਾਣ ਪੀਣ ਵਾਲੀਆਂ ਚੀਜ਼ਾਂ 'ਤੇ ਸਬਸਿਡੀ ਮਿਲਦੀ ਹੈ, ਤੇਲ 'ਤੇ ਸਬਸਿਡੀ ਮਿਲਦੀ ਹੈ, ਵਹੀਕਲਸ 'ਤੇ ਸਬਸਿਡੀ ਮਿਲਦੀ ਹੈ, ਗੈਸ ਸਿਲੰਡਰ 'ਤੇ ਵੀ ਸਬਸਿਡੀ ਮਿਲਦੀ ਹੈ। ਉਦੇਸ਼ ਮੋਟਿਵ ਸਬਸਿਡੀ ਦਾ ਇਹੀ ਹੈ ਵੀ ਜਿਹੜੇ ਆਮ ਲੋਕ ਨੇ, ਗਰੀਬ ਲੋਕ ਨੇ, ਜਿਹੜੇ ਨਹੀਂ ਖਰੀਦ ਸਕਦੇ ਮਹਿੰਗੇ ਭਾਵਾਂ 'ਤੇ, ਉਹਨਾਂ ਨੂੰ ਸਰਕਾਰ ਕੁਛ ਆਪਣੇ ਤਰਫੋਂ ਪੇ ਕਰਦੀ ਹੈ, ਕੁਛ ਉਹ ਲੋਕ ਪੇ ਕਰਦੇ ਨੇ ਅਤੇ ਚੀਜ਼ ਬਣ ਜਾਂਦੀ ਹੈ। ਪਰ ਇਸ ਵਾਰ BJP ਸਰਕਾਰ ਨੇ ਸਬਸਿਡੀ ਨਾਲ ਇੱਕ ਐਡਾ ਕੁ ਵੱਡਾ ਫਰੋਡ ਕੀਤਾ ਕਿ ਸਮਝ ਤੋਂ ਬਾਹਰ ਹੋ ਗਿਆ। ਪਿਛਲੇ 30 ਸਤੰਬਰ 2017 ਨੂੰ ਜਗਬਾਣੀ ਨਿਊਜ਼ਪੇਪਰ ਦੇ ਵਿੱਚ ਇੱਕ ਅਖਬਾਰ ਦੇ ਵਿੱਚ ਨਿਊਜ਼ ਛਪੀ ਜਿਹਦਾ ਸਿਰਲੇਖ ਸੀਗਾ, ਮੋਬਾਈਲ ਕੰਪਨੀਆਂ ਨੂੰ ਮਾਲਾਮਾਲ ਕਰਨ ਦੀ ਕੇਂਦਰ ਸਰਕਾਰ ਦੀ ਅਨੋਖੀ ਖੇਡ। ਇਸ ਨਿਊਜ਼ ਨੂੰ ਜਦੋਂ ਮੈਂ ਪੜ੍ਹਿਆ ਤਾਂ ਇਸ ਨਿਊਜ਼ ਦੇ ਵਿੱਚ ਕੀ ਸੀਗਾ ਮੈਟਰ, ਵੀ ਜਿਹੜੀ ਗੈਸ ਸਿਲੰਡਰਾਂ ਦੇ ਉੱਤੇ ਸਬਸਿਡੀ ਆ ਰਹੀ ਹੈ, ਉਹ ਸਿੱਧੀ ਸਾਡੇ ਮੋਬਾਈਲ ਓਪਰੇਟਰਸ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤੀ ਜਾ ਰਹੀ ਹੈ। ਹੁਣ ਇੱਕ ਗਰੀਬ ਬੰਦਾ, ਜਿਹੜਾ ਇੱਕ ਮੱਧ ਵਰਗੀ ਪਰਿਵਾਰ ਦਾ ਬੰਦਾ ਹੈ, ਉਹ ਮਸਾਂ 500-600 ਰੁਪਈਆ ਅਰੇਂਜ ਕਰਦਾ ਹੈ ਹਰ ਮਹੀਨੇ ਗੈਸ ਭਰਾਉਣ ਦੇ ਲਈ, ਉਹਦੇ 'ਚੋਂ 137 ਰੁਪਈਏ ਸਰਕਾਰ ਸਬਸਿਡੀ ਉਹਦੇ ਖਾਤੇ 'ਚ ਪਾਉਂਦੀ ਹੈ। ਖਾਤੇ 'ਚ ਪੈਂਦੇ ਆ ਜਦੋਂ 137 ਰੁਪਈਏ, ਅਤੇ ਇੱਕ ਸਾਲ ਦੇ ਵਿੱਚ ਵਿੱਚ ਉਹ ਕਰੀਬ ਕੋਈ 1400-1500 ਅਮਾਊਂਟ ਬਣ ਜਾਂਦਾ, ਉਹਦਾ ਕਿਸੇ ਕੰਮ ਆ ਜਾਂਦਾ, ਕੋਈ ਨਾ ਕੋਈ ਚੀਜ਼ ਖਰੀਦ ਲੈਂਦਾ, ਕੋਈ ਘਰ ਦਾ ਖਰਚਾ ਉਹਦਾ ਚੱਲ ਪੈਂਦਾ, ਬੱਚਿਆਂ ਦੀ ਪੜ੍ਹਾਈ ਦੇ ਕੁਛ ਨਾ ਕੁਛ ਖਰਚੇ ਨਿਕਲ ਜਾਂਦੇ ਆ। ਪਰ BJP ਸਰਕਾਰ ਨੇ ਬਿਲਕੁਲ ਹੀ ਉਲਟ ਕਰ ਦਿੱਤਾ, ਬਿਲਕੁਲ ਤਹਿਸ ਨਹਿਸ ਕਰ ਦਿੱਤਾ ਹੈ। ਇੱਕ ਐਡੀ ਕੁ ਤਗੜੀ ਠੱਗੀ ਹੈ ਜਿਹਦਾ ਟੋਟਲ ਅਮਾਊਂਟ 548 ਕਰੋੜ ਰੁਪਈਆ ਬਣਦਾ। ਇਹ 548 ਕਰੋੜ ਰੁਪਈਆ ਬਣਦਾ ਕਿਹੜਾ, ਕਿਵੇਂ ਆ ਜੀ? ਜਦੋਂ ਇਸ ਮੈਂ ਪੂਰੀ ਖਬਰ ਨੂੰ ਪੜ੍ਹਿਆ ਤਾਂ ਇਸ ਖਬਰ ਦਾ ਜਿਹੜਾ ਮੈਟਰ ਸੀਗਾ ਉਹ ਇਹ ਕਹਿੰਦਾ ਹੈ ਵੀ 137 ਰੁਪਈਏ ਜੋ ਸਾਡੀ ਸਬਸਿਡੀ ਦੇ ਜਦੋਂ ਖਾਤਿਆਂ ਦੇ ਵਿੱਚ ਟ੍ਰਾਂਸਫਰ ਹੁੰਦੇ ਆ ਮੋਬਾਈਲ ਓਪਰੇਟਰ ਕੰਪਨੀਆਂ ਦੇ, ਤਾਂ ਉਹਨਾਂ ਤੋਂ ਸਾਨੂੰ ਕਾਲ ਆਉਂਦੀ ਇੱਕ ਵੀ ਤੁਹਾਡੇ 137 ਰੁਪਈਏ ਗੈਸ ਸਬਸਿਡੀ ਦੇ ਸਾਡੇ ਅਕਾਊਂਟ 'ਚ ਪਹੁੰਚ ਚੁੱਕੇ ਨੇ, ਕੀ ਤੁਸੀਂ ਉਹਦਾ ਰੀਚਾਰਜ ਕਰਾਉਣਾ ਚਾਹੁੰਦੇ ਜੀ? ਹੁਣ ਦੇਖੋ, ਮੋਬਾਈਲ ਕੰਪਨੀਆਂ ਨੂੰ ਰੀਚਾਰਜ ਦੇ ਪੈਸੇ ਪਹਿਲਾਂ ਹੀ ਪਹੁੰਚ ਗਏ ਨੇ, ਉਹ ਤਾਂ ਮਾਲਾਮਾਲ ਹੋ ਗਈਆਂ, ਕਿਉਂਕਿ ਕੋਈ ਬੰਦਾ 137 ਰੁਪਈਆਂ ਦਾ ਰੀਚਾਰਜ ਨਹੀਂ ਕਰਾਉਂਦਾ ਗਾ ਹਰ ਮਹੀਨੇ, ਕੋਈ 10 ਰੁਪਏ ਦਾ, ਕੋਈ 20 ਰੁਪਏ ਦਾ, ਕੋਈ 100 ਰੁਪਏ ਦਾ ਕਰਾਉਂਦਾ, ਪਰ ਹੋ ਸਕਦਾ ਇੱਥੇ 137 ਰੁਪਏ ਦਾ ਲਾਜ਼ਮੀ ਹੋ ਜਾਵੇ। ਪਹਿਲੀ ਗੱਲ ਤਾਂ ਉਹਨਾਂ ਕੋਲ ਅਮਾਊਂਟ ਕ੍ਰੈਡਿਟ ਦੇ ਵਿੱਚ ਚਲੇ ਗਿਆ 137 ਰੁਪਈਏ ਦੇ ਹਿਸਾਬ ਨਾਲ, ਪ੍ਰਤੀ ਗ੍ਰੈਸ ਸਿਲੰਡਰ ਦੇ ਹਿਸਾਬ ਨਾਲ। ਹੁਣ ਸਰਕਾਰ ਨੇ ਇੱਥੇ ਕੀ ਠੱਗੀ ਖੇਡੀ ਹੈ 548 ਕਰੋੜ ਰੁਪਈਏ ਦੀ, ਵੀ ਜਦੋਂ ਅਸੀਂ 137 ਰੁਪਏ ਦਾ ਰੀਚਾਰਜ ਕਰਵਾਉਂਦੇ ਹਾਂ ਨਾ, ਤਾਂ ਉਹਦੇ 'ਤੇ ਅਸੀਂ ਜੇ ਟੈਕਸ 25% ਦੇ ਹਿਸਾਬ ਨਾਲ ਲੈ ਕੇ ਚੱਲੀਏ ਤਾਂ 34 ਰੁਪਈਏ 25 ਪੈਸੇ ਬਣਦਾ। ਅਤੇ ਜਦੋਂ ਮੈਂ ਸਰਚ ਕੀਤੀ ਹੈ ਜੀ ਵੀ ਸਾਡੇ ਇੰਡੀਆ ਦੇ ਵਿੱਚ ਕਿੰਨੇ ਗੈਸ ਕਨੈਕਸ਼ਨ ਨੇ, 16 ਕਰੋੜ ਗੈਸ ਕਨੈਕਸ਼ਨ ਹੈ ਸਰਕਾਰ ਕਹਿੰਦੀ ਹੈ, ਅਤੇ ਇੱਕ ਗੈਸ ਕਨੈਕਸ਼ਨ ਜੇ ਆਪਾਂ ਮੰਨ ਕੇ ਚੱਲੀਏ ਵੀ ਇੱਕ ਸਿਲੰਡਰ ਵੀ ਮਹੀਨੇ ਦੇ ਵਿੱਚ ਖਤਮ ਕਰਦਾ ਹੈ, ਅਤੇ ਇੱਕ ਸਬਸਿਡੀ ਦੇ ਵਿੱਚੋਂ 34 ਰੁਪਈਏ 25 ਪੈਸੇ ਸਰਕਾਰ ਦੇ ਖਾਤੇ ਵਿੱਚ ਚਲੇ ਜਾਣੇ ਰੀਚਾਰਜ ਤੋਂ ਹੋਣ ਵਾਲੇ ਟੈਕਸ ਦੀ ਕਮਾਈ ਦੇ ਤੌਰ 'ਤੇ। ਹੁਣ ਜਦੋਂ ਅਸੀਂ 34 ਰੁਪਈਏ 25 ਪੈਸੇ ਨੂੰ ਗੁਣਾ ਕਰਦੇ ਹਾਂ 16 ਕਰੋੜ ਨਾਲ, ਤਾਂ 548 ਕਰੋੜ ਰੁਪਈਏ ਦੀ ਰਾਸ਼ੀ ਬਣਦੀ ਹੈ, ਜਿਹੜੀ ਕਿ ਸਾਡੇ ਆਮ ਲੋਕਾਂ ਦੀ ਹੈ, ਸਾਡੀ ਆ, ਤੁਹਾਡੇ ਆ, ਉਹਨੂੰ ਸਿੱਧੇ ਨਹੀਂ ਅਸਿੱਧੇ ਤੌਰ 'ਤੇ ਜਿਹੜੀ ਸਰਕਾਰ ਉਹ ਆਪਣੇ ਖਾਤਿਆਂ ਵਿੱਚ ਲਿਜਾਈ ਜਾ ਰਹੀ ਹੈ। BJP ਗੌਰਮੈਂਟ ਦੀਆਂ ਘਟੀਆ ਨੀਤੀਆਂ ਕਰਕੇ GDP ਥੱਲੇ ਆ ਜੀ, ਪਰ ਉਹਦਾ ਖਮਿਆਜ਼ਾ BJP ਸਰਕਾਰ ਤੁਹਾਡੀਆਂ ਜੇਬਾਂ ਵਿੱਚੋਂ ਲੈਣਾ ਚਾਹੁੰਦੀ ਹੈ। ਨੋਟਬੰਦੀ ਕੀਤੀ, ਤਹਿਸ ਨਹਿਸ ਕਰਤਾ ਮੁਲਕ ਨੂੰ, GST ਇੰਪਲਾਈ ਕੀਤਾ, ਉਹਨੂੰ ਇੰਪਲੀਮੈਂਟ ਕੀਤਾ, ਕੋਈ ਸਿਸਟਮ ਸੋਫਟਵੇਅਰ ਨਹੀਂ ਉਹਨਾਂ ਕੋਲੇ, ਕੋਈ ਕੰਪਿਊਟਰਾਈਜ਼ਡ ਉਹਨਾਂ ਕੋਲੇ ਪ੍ਰੋਸੈਸਿੰਗ ਨਹੀਂ, ਜਸਟ ਇੰਪਲੀਮੈਂਟ ਕਰਤਾ। ਹੁਣ ਉਸ ਤੋਂ ਬਾਅਦ ਇੱਕ ਚੁੱਪ ਚਪੀਤੇ ਇਹ ਖੇਡ ਖੇਡ ਦਿੱਤੀ ਗਈ ਹੈ
ਮੋਬਾਈਲ ਕੰਪਨੀਆਂ ਨਾਲ ਮਿਲੀ ਭੁਗਤ ਨਾਲ ਵੀ ਜਿੰਨਾ ਕਸਟਮਰ ਦਾ ਜਿਹੜਾ ਸਬਸਿਡੀ ਅਮਾਊਂਟ ਬਣੂਗਾ ਤੁਹਾਡੇ ਖਾਤਿਆਂ ਵਿੱਚ, ਤੁਸੀਂ ਉਹਦਾ ਰੀਚਾਰਜ ਕਰੋ, ਰੀਚਾਰਜ ਦੇ ਨਾਲ ਸਾਨੂੰ ਟੈਕਸ ਮਿਲੇਗਾ। ਕਿੱਥੇ ਤਾਂ 137 ਰੁਪਈਏ ਤੁਹਾਡੇ ਖਾਤੇ ਵਿੱਚ ਆਉਂਦੇ ਸੀਗੇ, ਇੱਕ ਸਾਲ ਦੇ ਬਾਅਦ ਉਹ 1500-1600 ਰੁਪਈਆ ਬਣ ਜਾਂਦਾ ਸੀ ਤੁਹਾਡੀ ਵਰਤੋਂ 'ਚ ਆ ਰਿਹਾ, ਹੁਣ ਉਹ 137 ਰੁਪਈਏ ਮੋਬਾਈਲ ਕੰਪਨੀਆਂ ਦੇ ਖਾਤੇ ਵਿੱਚ ਚਲੇ ਨੇ। ਇਹ ਐਡਾ ਕੁ ਵੱਡਾ ਫਰੋਡ ਹੈ। ਜੇ ਆਪਾਂ 16 ਕਰੋੜ ਕਨੈਕਸ਼ਨਾਂ ਦੇ ਹਿਸਾਬ ਨਾਲ 12 ਮਹੀਨਿਆਂ 'ਤੇ ਗੁਣਾ ਕਰਕੇ ਲੈ ਕੇ ਜਾਈਏ ਨਾ, ਤਾਂ 6500 ਕਰੋੜ ਰੁਪਈਏ ਦਾ ਫਰੋਡ ਹੈ ਜੀ ਇੱਕ ਸਾਲ ਦੇ ਵਿੱਚ। ਹੁਣ ਮੈਂ ਨਹੀਂ ਸਮਝਦਾ ਇਹ ਫਰੋਡ ਆ ਜਿਹੜਾ ਚੁੱਪ ਚਪੀਤੇ ਹੋਇਆ ਹੋਊਗਾ। ਜੇ ਇਹਦੇ ਵਿੱਚ ਇੱਕ ਗੈਸ ਕਨੈਕਸ਼ਨ ਜਾਂ ਇੱਕ ਸਿਲੰਡਰ ਉੱਤੇ 1 ਰੁਪਈਆ ਵੀ ਰਿਸ਼ਵਤ ਦਿੱਤੀ ਗਈ ਹੋਈ ਨਾ, ਤਾਂ 1 ਮਹੀਨੇ ਦੇ ਵਿੱਚ 16 ਕਰੋੜ ਰੁਪਈਆ ਰਿਸ਼ਵਤ ਬਣਦੀ ਹੈ ਜੇ ਕੰਪਨੀਆਂ ਨੇ ਸਰਕਾਰ ਨੂੰ ਦਿੱਤੀ ਹੈ। ਇਹ ਫੈਸਲਾ ਸਾਡੇ ਤੋਂ ਪੁੱਛ ਕੇ ਲਿਆ ਗਿਆ, ਸਾਡਾ ਪੈਸਾ ਸਾਡੇ ਖਾਤੇ ਵਿੱਚ ਆਉਣਾ ਚਾਹੀਦਾ ਹੈ। ਇਹ ਪ੍ਰਾਈਵੇਸੀ ਦਾ ਮੈਟਰ ਹੈ, ਇਕਨੋਮਿਕ ਮੈਟਰ ਹੈ। ਕੋਈ ਵੀ ਸਰਕਾਰ, ਕੋਈ ਵੀ ਬੰਦਾ ਜਦੋਂ ਕਿਸੇ ਨੂੰ ਬਿਨਾਂ ਪੁੱਛੇ ਉਹਦਾ ਪੈਸਾ ਦੂਜੇ ਦੇ ਖਾਤੇ ਵਿੱਚ ਟ੍ਰਾਂਸਫਰ ਕਰਦਾ ਤਾਂ ਫਰੋਡ ਦਾ ਕੇਸ ਹੈ। ਦੈਟਸ ਮੀਨ ਫਰੋਡੀਆਂ ਦੀ ਸਰਕਾਰ ਹੈ। ਫਿਰ ਦੇਖੋ ਤੁਹਾਡੇ ਪੈਸੇ ਦੀ ਸ਼ਰੇਆਮ ਲੁੱਟ ਹੈ। ਬੇਸ਼ੱਕ ਇਹ 34 ਰੁਪਈਏ 25 ਪੈਸੇ ਨੇ ਇੱਕ ਮਹੀਨੇ ਦੇ, ਪਰ ਪੂਰੇ ਦੇਸ਼ ਦੀ ਜਨਤਾ ਦੇ, ਜਦੋਂ ਤੁਹਾਡੇ ਪੂਰੇ ਦੇਸ਼ ਦੀ ਜਨਤਾ ਦੇ ਹਿਸਾਬ ਨਾਲ ਕੈਲਕੂਲੇਟ ਕੀਤਾ ਤਾਂ 548 ਕਰੋੜ ਰੁਪਈਏ ਬਣਦਾ ਜੀ ਇਹਦਾ ਅਮਾਊਂਟ। ਲੋਕਾਂ ਦਾ ਤਾਂ ਪਹਿਲਾਂ ਹੀ ਇੰਨਾ ਬੇੜਾ ਗਰਕ ਆ, ਉੱਤੋਂ ਸਬਸਿਡੀਆਂ ਵੀ ਖਤਮ ਕਰ ਦਿੱਤੀਆਂ। ਫਿਰ ਜੇ ਸਬਸਿਡੀਆਂ ਖਤਮ ਕੀਤੀਆਂ, ਖਾਤਿਆਂ 'ਚ ਆਉਣ ਲੱਗ ਗਈਆਂ, ਖਤਮ ਖਾਤਿਆਂ 'ਚ ਆਉਣ ਤੋਂ ਬਾਅਦ ਸਰਕਾਰ ਹੁਣ ਇਹ ਕੋਝੀਆਂ ਸਾਜ਼ਿਸ਼ਾਂ ਖੇਡਣ ਲੱਗ ਪਈ ਹੈ, ਤੁਹਾਡਾ ਪੈਸਾ ਤਾਂ ਬਿਲਕੁਲ ਖਤਮ ਹੋ ਗਿਆ ਜਿਹੜਾ ਤੁਸੀਂ ਸਬਸਿਡੀ ਦੇ ਨਾਂ 'ਤੇ ਲੈ ਰਹੇ ਸੀਗੇ। ਤਾਂ ਜਾਗੋ ਇਸ ਪ੍ਰਤੀ, ਆਪਣੀ ਆਵਾਜ਼ ਬੁਲੰਦ ਕਰੋ। ਤੁਹਾਡਾ ਪੈਸਾ ਹੈ, ਤੁਹਾਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ। ਤੁਹਾਡੇ ਪੈਸੇ ਨਾਲ ਕੋਈ ਵੀ ਤੀਜਾ ਬੰਦਾ ਤੁਹਾਡੇ ਤੋਂ ਬਿਨਾਂ ਪੁੱਛੇ ਛੇੜਛਾੜ ਨਹੀਂ ਕਰ ਸਕਦਾ। ਤਾਂ ਮੈਂ ਚਾਹੁੰਦਾ ਕਿ ਤੁਸੀਂ ਇਸ ਮੈਟਰ ਨੂੰ ਜੇ ਕਿਸੇ ਨਾਲ ਇਹ ਘਟਨਾ ਹੋਈ ਹੈ ਤਾਂ ਜ਼ਰੂਰ ਬਚੇ, ਕਿਉਂਕਿ ਮੇਰੇ ਖੁਦ ਨਾਲ ਹੋ ਚੁੱਕੀ ਹੈ। ਮੇਰੇ 137 ਰੁਪਈਏ ਜਿਹੜੇ ਸਬਸਿਡੀ ਦੇ ਸੀ ਉਹ ਏਅਰਟੈੱਲ ਬੈਂਕ ਦੇ ਵਿੱਚ ਟ੍ਰਾਂਸਫਰ ਹੋ ਗਿਆ, ਤਾਂ ਮੈਨੂੰ ਬੈਂਕ ਹੀ ਨਹੀਂ ਲੱਭ ਰਿਹਾ ਸਾਡੇ ਸ਼ਹਿਰ ਦੇ ਵਿੱਚੋਂ। ਨਾ ਉਹਦਾ ਕੋਈ ATM ਹੈ, ਨਾ ਕੋਈ ਉਹਦੀ ਪਾਸਬੁੱਕ ਹੈ, ਜਸਟ ਸਿਸਟਮ ਦੇ ਵਿੱਚ 137 ਰੁਪਈਏ ਸ਼ੋ ਹੋ ਗਿਆ, ਨਾ ਮੈਂ ਉਹਨੂੰ ਯੂਜ਼ ਕਰਨ ਜੋਗਾ ਹੁਣ। ਸੋ ਪਲੀਜ਼ ਅਵੇਅਰ ਹੋਵੋ ਇਹਨਾਂ ਠੱਗੀਆਂ ਦੇ ਪ੍ਰਤੀ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਤੁਸੀਂ ਕਿੰਨੇ ਕੁ ਜ਼ਿਆਦਾ ਜਾਗਰੂਕ ਹੋ। ਥੈਂਕ ਯੂ।